ਸਤਨਾਮ ਵਾਹਿਗੁਰੂ ਸਾਹਿਬ ਜੀ ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਗਬੰਦ ਰਾਮਦਾਸ ਅਰਜਨ ਗੁਰੂ ਬਾਰ ਸ੍ਰੀ ਹਰਗੋਬਿੰਦ ਹਰ ਰਾਏ ਹਰ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ ਜਿਸਮੈਂ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਬੈਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਬੇਕਾਰ ਤਿੰਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸ਼ਨ ਸੋਏ ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸ਼ਨ ਸੋਏ ਸਤਨਾਮ ਵਾਹਿਗੁਰੂ ਸਾਹਿਬ ਜੀਓ ਜਥਾ ਕਿਰਪਨ ਧਨ ਸੰਚਨ ਮਹਿ ਮਨ ਤਿਮ ਤਪ ਕੋ ਸੰਚਿਤ ਦਿਨ ਰੈਨ ਜਿਮ ਇਸਤਰੀ ਕਾਮੀ ਉਰ ਬਾਸੈ ਤਿਨ ਤਿਮ ਬ੍ਰਹਮ ਵਿਦਿਆ ਬਸੇ ਟਰੈ ਨਾ ਜਥਾ ਕਿਰਪਨ ਧਨ ਸੰਚਨ ਮੈਂ ਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਪਾਵਨ ਅਤੇ ਪਵਿੱਤਰ ਗੋਦ ਵਿੱਚ ਸੰਧਿਆ ਵਖਤ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀਓ ਵਡਭਾਗੀ ਹੋ ਜੋ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ 'ਚ ਬੈਠ ਕੇ ਗੁਰਬਾਣੀ ਦੇ ਮਨੋਹਰ ਕੀਰਤਨ ਗੁਰਮੁਖਾਂ ਦੀ ਰਸਨਾ ਤੋਂ ਸਰਵਣ ਕਰਕੇ ਆਪ ਜੀ ਲਾਹੇ ਪ੍ਰਾਪਤ ਕਰ ਰਹੇ ਹੋ। ਜੋ ਸਾਧ ਸੰਗਤ ਜੀਓ ਚੱਲ ਰਹੀ ਲੜੀਵਾਰ ਗੁਰੂ ਕੇ ਇਤਿਹਾਸ ਦੀ ਪਾਵਨ ਕਥਾ ਹੈ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚੋਂ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਆਗਮਨ ਉਸ ਦੀ ਵਿਚਾਰ ਕਿਵੇਂ ਮਹਾਰਾਜ ਨੇ ਪੂਰਵਲੇ ਜਨਮ ਵਿੱਚ ਜਦੋਂ ਦੁਸ਼ਟ ਦਮਨ ਦੇ ਰੂਪ ਵਿੱਚ ਜਿਵੇਂ ਤਪੱਸਿਆ ਕੀਤੀ ਆਪਾਂ ਸੁਣ ਚੁੱਕੇ ਹਾਂ। ਸ੍ਰੀ ਹੇਮਕੁੰਡ ਸਾਹਿਬ ਦੀ ਸੋਭਾ ਕਿਆ ਸੋਹਣਾ ਰਮਣੀਕ ਉੱਥੋਂ ਦਾ ਵਾਤਾਵਰਣ ਹੈ। ਅਨੇਕ ਪ੍ਰਕਾਰ ਦੇ ਪੇੜ ਪੌਦਿਆਂ ਨਾਲ ਬੇਲਾਂ ਨਾਲ ਜੰਗਲ ਪੂਰਤ ਹੈ। ਪਸ਼ੂ ਪਕਸ਼ੀ ਜਿਹੜੇ ਭਾਂਤ ਭਾਂਤ ਦੇ ਉੱਥੇ ਵਿਚਰਦੇ ਨੇ, ਬੈਰ ਭਾਵਨਾ ਕਿਸੇ ਦੇ ਮਨ ਵਿੱਚ ਨਹੀਂ। ਸੋਹਣੇ ਸੋਹਣੇ ਪਾਣੀ ਦੇ ਝਰਨੇ ਚੱਲਦੇ ਹਨ, ਉਹਨਾਂ ਦੀ ਝਰਨਾਹਟ ਕੰਨਾਂ ਦੇ 'ਚ ਪੈਂਦੀ ਹੈ ਆਵਾਜ਼, ਉਹ ਮਦਰ ਆਵਾਜ਼ ਜਿਹੜੀ ਮਨ ਨੂੰ ਮੋਹਦੀ ਹੈ। ਐਸੀ ਜਗ੍ਹਾ 'ਤੇ ਜਿਹੜੇ ਬਹੁਤ ਸਾਰੇ ਜਿਹੜੇ ਤਪੀਸਰ ਨੇ ਤਪ ਕਰਦੇ ਹਨ, ਕੋਈ ਪੁੱਠਾ ਲਟਕਿਆ ਹੈ, ਕੋਈ ਸਾਧ ਸੰਗਤ ਜੀ ਪਾਣੀ 'ਚ ਖੜ ਕੇ ਤਪ ਕਰ ਰਿਹਾ ਹੈ, ਇਸੇ ਤਰ੍ਹਾਂ ਕੋਈ ਇੱਕ ਪੈਰ 'ਤੇ ਖੜ ਕੇ ਦੋਵੇਂ ਬਾਹਾਂ ਤਾਂ ਨੂੰ ਕਰਕੇ ਇਹ ਜੀ ਕਠੋਰ ਤਪੱਸਿਆ ਹੋ ਰਹੀ ਹੈ। ਤੋ ਆਓ, ਜਿਸ ਪ੍ਰਕਾਰ ਦੇ ਨਾਲ ਇਹ ਪ੍ਰਸੰਗ ਅੱਗੇ ਆ ਰਿਹਾ ਹੈ, ਮਨ ਬਿਰਤੀਆਂ ਦੀ ਇਕਾਗਰਤਾ ਨਾਲ ਸੁਣੀਏ। ਸਾਰੇ ਹੀ ਪਿਆਰ ਵਿੱਚ ਆ ਕੇ ਆਖੋ ਸਤਨਾਮ ਵਾਹਿਗੁਰੂ ਜੀ
ਜਥਾ ਕਿਰਪਨ ਧਨ ਸੰਚਨ ਮੈਂ ਮਨ ਤਿਮ ਤਪ ਕੋ ਸੰਚਿਤ ਦਿਨ ਰੈਨ। ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਇਹ ਜਿਹੜੇ ਤਪੱਸਵੀ ਹਨ ਇਸ ਤਰ੍ਹਾਂ ਤਪੱਸਿਆ ਕਰ ਰਹੇ ਨੇ ਜਿਸ ਤਰ੍ਹਾਂ ਦੇ ਨਾਲ ਕੋਈ ਕੰਜੂਸ ਬੰਦਾ ਅਤੇ ਸਾਧ ਸੰਗਤ ਮਾਇਆ ਦੇ ਮਗਰ ਦੌੜਦਾ ਹੈ ਨਾ, ਮਾਇਆ ਇਕੱਠੀ ਕਰ ਲਵਾਂ ਮੈਂ ਜਿਵੇਂ ਕਿਵੇਂ ਹੋਵੇ, ਉਹ ਨਹੀਂ ਮੌਕਾ ਛੱਡਦਾ ਕੋਈ ਵੀ। ਇਸ ਤਰ੍ਹਾਂ ਸਾਧ ਸੰਗਤ ਅਤੇ ਨਾਮ ਦਾ ਧਨ ਇਕੱਠਾ ਕਰ ਰਹੇ ਨੇ। ਨਾਮ ਦਾ ਧਨ ਇਕੱਠਾ ਕਰਨ 'ਚ ਕੋਈ ਆਲਸ ਨਹੀਂ ਕਰਦੇ, ਉੱਦਮ ਦੇ ਨਾਲ ਬੜੇ ਹੀ ਸ਼ੀਘਰਤਾ ਦੇ ਨਾਲ ਕਿ ਕੋਈ ਵੀ ਸਾਹ ਜਿਹੜਾ ਹੈ ਇਹ ਬਿਨਾਂ ਬੰਦਗੀ ਤੋਂ ਪਰਮੇਸ਼ਰ ਦੇ ਨਾਮ ਸਿਮਰਨ ਤੋਂ ਬਿਨਾਂ ਨਾ ਜਾਵੇ, ਇਸ ਤਰ੍ਹਾਂ ਦੇ ਨਾਲ ਸਿਮਰਨ ਕਰਦੇ ਨੇ। ਜਿਮ ਇਸਤਰੀ ਕਾਮੀ ਉਰ ਬਸ, ਕਹਿੰਦੇ ਜਿਸ ਤਰ੍ਹਾਂ ਕੋਈ ਕਾਮੀ ਪੁਰਸ਼ ਹੈ ਸਾਧ ਸੰਗਤ ਅਤੇ ਉਦਾਹਰਣ ਦਿੰਦੇ ਨੇ, ਉਦਾਹਰਣ ਜਿਹੜੀ ਹੁੰਦੀ ਨੇ ਉਹ ਕੇਵਲ ਇੱਕ ਅੰਗ ਹੋਇਆ ਕਰਦੀ ਹੈ, ਇਸ ਵਾਸਤੇ ਉਹਦਾ ਇੱਕੋ ਹੀ ਅੰਗ ਆਪਾਂ ਲੈਣਾ, ਦੂਸਰੇ ਛੱਡ ਦੇਣੇ ਨੇ। ਕਹਿੰਦੇ ਜਿਵੇਂ ਕਾਮੀ ਪੁਰਸ਼ ਹੈ ਉਹਦੇ ਹਿਰਦੇ ਦੇ ਅੰਦਰ ਇਸਤਰੀ ਦਾ ਵਾਸਾ ਹੁੰਦਾ ਹੈ, ਤਿਮ ਬ੍ਰਹਮ ਵਿਦਿਆ ਵਸੇ ਟਰੈ ਨਾ, ਕਹਿੰਦੇ ਇਸ ਤਰ੍ਹਾਂ ਜਿਹੜੇ ਤਪੀਸ਼ਵਰ ਨੇ ਉਹਨਾਂ ਦੇ ਅੰਦਰ ਬ੍ਰਹਮ ਵਿਦਿਆ ਵਸੀ ਹੋਈ ਹੈ, ਉਹ ਬ੍ਰਹਮ ਨੂੰ ਹੀ ਯਾਦ ਕਰਦੇ ਨੇ, ਬ੍ਰਹਮ ਨੂੰ ਹੀ ਹਿਰਦੇ 'ਚ ਟਿਕਾ ਕੇ ਰੱਖਦੇ ਹਨ। ਨਿਪਤ ਨਿਕਟਤਾ ਚੈ ਪ੍ਰਿਤ ਨਿਤ ਜਸ, ਕਹਿੰਦੇ ਜਿਸ ਪ੍ਰਕਾਰ ਦੇ ਨਾਲ ਜਿਹੜਾ ਨੌਕਰ ਬੰਦਾ ਹੈ ਉਹ ਰਾਜੇ ਦੀ ਨੇੜਤਾ ਪਾਲਦਾ ਹੈ ਵੀ ਮੈਨੂੰ ਕਿਵੇਂ ਨਾ ਕਿਵੇਂ ਰਾਜੇ ਦੇ ਨੇੜੇ ਜਾਣ ਦਾ ਸੁਭਾਗ ਮਿਲ ਜੇ, ਮੇਰੀ ਰਾਜੇ ਨਾਲ ਗੱਲਬਾਤ ਹੋ ਜਾਵੇ, ਇਸ ਪ੍ਰਕਾਰ ਦੇ ਨਾਲ। ਤਸ ਅਕਾਲ ਚੈ ਸਰਨ ਸਦੈਨ, ਜਿਹੜਾ ਰਾਜਾ ਹੈ ਸਾਰੇ ਸੰਸਾਰ ਦਾ, ਤੁਮ ਹੋ ਸਭ ਰਾਜਨ ਕੇ ਰਾਜਾ, ਉਹ ਜਿਹੜਾ ਵਾਹਿਗੁਰੂ ਹੈ ਨਾ ਰਾਜਾ, ਉਹਦੀ ਇਹ ਜਿਹੜੇ ਰਿਸ਼ੀ ਮੁਨੀ ਹਨ ਸਾਰੇ ਹੀ ਉਹਦੀ ਨੇੜਤਾ ਇੰਝ ਚਾਹੁੰਦੇ ਨੇ ਜਿਵੇਂ ਰਾਜੇ ਦੀ ਨੌਕਰ ਨੇੜਤਾ ਚਾਹੁੰਦਾ ਹੈ, ਇਵੇਂ ਉਹਨਾਂ ਦੇ ਮਨ 'ਚ ਵਾਹਿਗੁਰੂ ਦੀ ਸ਼ਰਨ ਗ੍ਰਹਿਣ ਕਰਨ ਦਾ ਚਾਅ ਅਤੇ ਉਤਸ਼ਾਹ ਪੈਦਾ ਹੋ ਰਿਹਾ। ਜਿਉਂ ਦਰਿੱਦਰ ਹਰਨ ਕਉ ਗ੍ਰਿਸਤੀ, ਉਦਾਹਰਣ ਦਿੰਦੇ ਨੇ ਕਵੀ ਸੰਤੋਖ ਸਿੰਘ ਜੀ, ਕਹਿੰਦੇ ਜਿਸ ਤਰ੍ਹਾਂ ਸਾਧ ਸੰਗਤ ਜੀ ਗ੍ਰਿਸਤੀ ਬੰਦਾ ਹੈ, ਉਹ ਕਮਰ ਕੱਸਾ ਕਰ ਲੈਂਦਾ ਵੀ ਮੇਰੇ ਘਰ ਦਲਿੱਦਰੀ ਹੈ, ਮੇਰੇ ਘਰ ਗਰੀਬੀ ਹੈ, ਹੁਣ ਮੈਂ ਬਸ ਇੰਨੀ ਮਿਹਨਤ ਕਰਨੀ, ਖੂਨ ਪਸੀਨਾ ਇੱਕ ਕਰ ਦਿਆਂਗਾ, ਘਰ ਦੀ ਗਰੀਬੀ ਢਾ ਕੇ ਫਿਰ ਸਾਹ ਲੈਣਾ ਮੈਂ। ਕਹਿੰਦੇ ਜਿੱਦਾਂ ਗ੍ਰਿਸਤੀ, ਕਹਿੰਦੇ ਜਿਸ ਪ੍ਰਕਾਰ ਦੇ ਨਾਲ ਦਰਿੱਦਰੀ ਦੂਰ ਕਰਨ ਲਈ, ਗਰੀਬੀ ਦੂਰ ਕਰਨ ਲਈ ਯਤਨਸ਼ੀਲ ਹੁੰਦਾ ਹੈ। ਹੱਥ ਮੋ ਚੈਤ ਚਿੱਤ ਚੈਨ, ਕਹਿੰਦੇ ਇਸ ਤਰ੍ਹਾਂ ਜਿਹੜੇ ਰਿਸ਼ੀ ਨੇ ਨਾ ਉਹ ਕੀ ਚਾਹੁੰਦੇ ਨੇ ਦੂਰ ਕਰਨਾ, ਉਹ ਸਾਧ ਸੰਗਤ ਜੀ ਉਹਨਾਂ ਕਮਰ ਕੱਸਾ ਕੀਤਾ ਵੀ ਮੋਹ ਨੂੰ ਅਸੀਂ ਕੱਢ ਕੇ ਹੀ ਸਾਹ ਲੈਣਾ ਹੈ, ਇਹ ਮੋਹ ਬੜਾ ਜਿਹੜਾ ਅਟਕਾਉਂਦਾ ਹੈ ਭਗਤੀ ਦੇ ਮਾਰਗ ਵਿੱਚ, ਰੋੜਾ ਬਣ ਕੇ ਖੜਦਾ ਹੈ, ਇਹਨੂੰ ਕਿਵੇਂ ਨਾ ਕਿਵੇਂ ਅਸੀਂ ਕੱਢ ਕੇ ਹੀ ਸਾਹ ਲੈਣਾ ਹੈ। ਜਿਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਗ੍ਰਿਸਤੀ ਬੰਦਾ ਦਰਿੱਦਰ ਦੂਰ ਕਰਨ ਦੇ ਵਾਸਤੇ ਕਿ ਗਰੀਬੀ ਦੂਰ ਹੋਵੇ, ਉਹ ਰਾਤ ਦਿਨੇ ਦੌੜਿਆ ਹੀ ਫਿਰਦਾ ਹੈ, ਮਿਹਨਤ ਕਰਦਾ ਹੈ, ਇਵੇਂ ਰਿਸ਼ੀ ਜਿਹੜੇ ਨੇ ਮੋਹ ਰੂਪੀ ਦਰਿੱਦਰ ਨੂੰ ਦੂਰ ਕਰਨ ਵਿੱਚ ਬਿਲਕੁਲ ਤਤਪਰ ਹੋਏ ਹਨ। ਉੱਤਮ ਜਿਨੋਂ ਕਾਮਨਾ ਮਨ ਮੈਂ, ਕਹਿੰਦੇ ਜਿਨ੍ਹਾਂ ਦੇ ਮਨਾਂ ਵਿੱਚ ਉੱਤਮ ਕਾਮਨਾ ਹੈ, ਚੰਗੀ ਕਾਮਨਾ ਹੈ ਵਾਹਿਗੁਰੂ ਨੂੰ ਪਾਉਣ ਦੀ, ਤਿੰਨ ਤਪੱਸਿਆਨ ਕੋ ਤੇ ਬਨਵਾਸ। ਕਵੀ ਸੰਤੋਖ ਸਿੰਘ ਕਹਿੰਦੇ ਵੀ ਇਹੋ ਜਿਹੇ ਤਪੱਸਵੀ ਬੈਠੇ ਨੇ ਉੱਥੇ, ਗੱਲਾਂ ਬਾਤਾਂ ਕਰਨ ਵਾਲੇ ਤਪੱਸਵੀ ਨਹੀਂ, ਕੋਈ ਹੋਰ ਬਾਸ਼ਨਾ ਲੈ ਕੇ ਨਹੀਂ ਮਨ ਵਿੱਚ ਬੈਠੇ ਵੀ ਮੈਨੂੰ ਆਹ ਮਿਲ ਜੇ, ਮੈਨੂੰ ਰਾਜ ਮਿਲ ਜੇ, ਮੈਂ ਜੀ ਦੁਨੀਆ ਦੇ ਸੁੱਖ ਭੋਗਾਂ, ਇਸ ਵਾਸਤੇ ਨਹੀਂ ਉਹ ਬੈਠੇ। ਕਿਸ ਲਈ ਬੈਠੇ ਨੇ ਕਿ ਸਾਨੂੰ ਬ੍ਰਹਮ ਦਾ ਗਿਆਨ ਹੋ ਜੇ, ਵਾਹਿਗੁਰੂ 'ਚ ਲੀਨਤਾ ਹੋ ਜੇ, ਸਾਡੀ ਇਕਮਿਕਤਾ ਹੋ ਜੇ, ਇਸ ਵਾਸਤੇ ਉਹ ਕਮਰ ਕੱਸ ਬੈਠੇ ਹਨ। ਜਨਮ ਮਰਨ ਜਿਨ ਕਬੂ ਨਾ ਹੋਏ ਫੁੰਨ, ਜਿਵੇਂ ਜੰਮਣ ਮਰਨਾ ਮੁੜ ਕੇ ਕਦੇ ਆਵੇ ਨਾ, ਜਨਮ ਮਰਨਾ ਜਿਹੜਾ ਮਿਟ ਜਾਵੇ। ਫੁੰਨ ਗੇ ਗਿਆਨ ਅਗਿਆਨ ਵਿਨਾਸ਼, ਉਸ ਆਤਮ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਤਤਪਰ ਨੇ, ਅਤੇ ਸਾਧ ਸੰਗਤ ਜੀ ਅਗਿਆਨ ਦਾ ਜਿਹੜਾ ਅੰਧੇਰਾ ਹੈ ਇਹਨੂੰ ਮਿਟਾਉਣਾ ਚਾਹੁੰਦੇ ਨੇ, ਵਾਹਿਗੁਰੂ ਦਾ ਗਿਆਨ ਜਿਹੜਾ ਹੈ ਨਾ ਇਹ ਹਿਰਦੇ ਦੇ ਅੰਦਰ ਪ੍ਰਾਪਤ ਕਰਨ ਵਾਸਤੇ ਐਡੀ ਮਿਹਨਤ ਕਰ ਰਹੇ ਨੇ, ਐਡੀ ਘਾਲਣਾ ਕਰ ਰਹੇ ਹਨ। ਪੁੰਨ ਅਸੇਸ ਲੇਸ ਜਿਨ ਪਾਪ ਨਾ, ਕਹਿੰਦੇ ਇਹੋ ਜਿਹੇ ਤਪੱਸਵੀ ਨੇ ਜਿਨ੍ਹਾਂ ਦੇ ਕੋਲ ਕੇਵਲ ਪੁੰਨ ਹੀ ਪੁੰਨ ਹੈ,
ਪਾਪ ਤਾਂ ਹੈ ਹੀ ਉਹ ਨਹੀਂ, ਬਿਲਕੁਲ ਵੀ ਨਹੀਂ ਹੈ। ਰੰਚਕ ਜਿੰਨਾ ਵੀ ਜਿਨ੍ਹਾਂ ਦੇ ਮਨਾਂ 'ਚ ਪਾਪ ਨਹੀਂ, ਪੁਨਾ ਦੇ ਭਰੇ ਹੋਏ ਨੇ, ਪੁੰਨ ਹੀ ਪੁੰਨ ਖੱਟ ਰਹੇ ਹਨ। ਖਾਪ ਵਿਕਾਰਨ ਥਾਪ ਪ੍ਰਕਾਸ਼, ਅਤੇ ਸਾਧ ਸੰਗਤ ਜੀ ਪ੍ਰਕਾਸ਼ ਵਿੱਚ ਸਥਿਤ ਹੋਏ ਹੋਏ ਨੇ, ਅਤੇ ਜਿਨ੍ਹਾਂ ਨੇ ਇਸੇ ਪ੍ਰਕਾਰ ਬਕਾਰਾਂ ਨੂੰ ਖਪਾ ਕੇ ਰੱਖ ਦਿੱਤਾ ਹੈ, ਜਿਵੇਂ ਸਾੜ ਹੀ ਦਿੱਤੇ ਨੇ, ਇਹੋ ਜਿਹੀ ਹਾਲਤ ਬਕਾਰਾਂ ਦੀ ਕੀਤੀ, ਖਪਾ ਦਿੱਤੇ ਨੇ, ਅਤੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋਇਆ ਹੋਇਆ ਹੈ, ਇਹੋ ਜਿਹੇ ਉਹ ਰਿਸ਼ੀ ਜਿਹੜੇ ਤਪੱਸਿਆ ਕਰ ਰਹੇ ਹਨ। ਬੀਤ ਰਾਗ ਬੜ ਭਾਗ ਸੁਪਾਵਨ, ਅਤੇ ਸਾਧ ਸੰਗਤ ਜੀ ਜਿਹੜਾ ਰਾਗ ਹੈ ਨਾ, ਦੁਐਸ਼ ਈਰਖਾ, ਇਹ ਬੀਤ ਚੁੱਕਾ ਹੈ ਉਹਨਾਂ ਦੇ ਅੰਦਰੋਂ, ਬੀਤਣ ਤੋਂ ਭਾਵ ਚਲਾ ਗਿਆ ਹੈ, ਦੂਰ ਹੋ ਗਿਆ ਹੈ। ਇਹੋ ਜਿਹੇ ਵੱਡਿਆਂ ਭਾਗਾਂ ਵਾਲੇ ਪਵਿੱਤਰ ਰੂਹਾਂ, ਪਵਿੱਤਰ ਆਤਮਾਵਾਂ ਹਨ ਉਹ। ਅਸ ਪੁਰਸ਼ੋਤਮ ਪਰਮ ਨਿਵਾਸ, ਇਹੋ ਜਿਹੇ ਪੁਰਸ਼ੋਤਮ ਉੱਤਮ ਪੁਰਸ਼ ਨੇ ਸਾਧ ਸੰਗਤ ਜੀ, ਜਿਨ੍ਹਾਂ ਦਾ ਉਸ ਪਹਾੜੀਆਂ 'ਤੇ, ਉਹ ਚੋਟੀਆਂ, ਸੱਤ ਚੋਟੀਆਂ 'ਤੇ ਜਿਨ੍ਹਾਂ ਦਾ ਵਾਸ ਹੋ ਰਿਹਾ ਹੈ। ਤਿਨਕੇ ਵੱਡ ਮਹੰਤ ਹੋਏ ਵਾਸੇ, ਕਹਿੰਦੇ ਨੇ ਜਿਹੜੇ ਦੁਸ਼ਟ ਦਮਨ ਨੇ ਨਾ, ਇਹ ਸਾਰੇ ਜਿੰਨੇ ਵੀ ਕਿੱਡੇ ਤਪਸਵੀ ਉੱਤੇ ਗਣਾਏ ਕਵੀ ਜੀ ਨੇ, ਵੀ ਕੋਈ ਇੱਦਾਂ ਬ੍ਰਹਮ ਗਿਆਨ ਲਈ ਬੈਠਾ ਹੈ, ਕੋਈ ਇਉਂ ਨਾਮ ਜਪ ਰਿਹਾ ਹੈ, ਕੋਈ ਵਾਹਿਗੁਰੂ 'ਚ ਸੁਰਤ ਜੋੜੀ ਬੈਠਾ ਹੈ, ਬਹੁਤ ਘਾਲਣਾ ਕਰ ਰਹੇ ਨੇ। ਇਹ ਜਿੰਨੇ ਤਪਸਵੀ ਨੇ ਨਾ, ਇਹਨਾਂ ਦੇ ਮੋਢੀ ਕੌਣ ਹੈ? ਸਾਧ ਸੰਗਤ ਉਹ ਹੈ ਦੁਸ਼ਟ ਦਮਨ। ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪੂਰਵ ਜਨਮ ਜਿਹੜਾ ਹੈ, ਉਹ ਉਹਨਾਂ ਦੇ ਮਹੰਤ ਬਣੇ ਹੋਏ ਆ, ਵੱਡੇ ਹਨ ਸਾਰਿਆਂ ਦੇ। ਬਾਸੇ ਕਠਨ ਕਰਤ ਤਪ ਸੁੰਭ ਸਮਾਨ, ਉਹ ਕਿ ਵਿਹਲੇ ਨਹੀਂ ਬੈਠੇ ਉੱਥੇ, ਜਿਵੇਂ ਸ਼ੰਭੂ ਹੈ ਸਾਧ ਸਿੰਘ ਸ਼ਿਵਜੀ, ਉਹਦੇ ਵਾਂਗੂ ਇੱਕ ਰਾਤ ਸਮਾਧੀ ਲਾਈ ਹੋਈ ਹੈ ਅਤੇ ਬਹੁਤ ਭਾਰੀ ਤਪੱਸਿਆ ਵਿੱਚ ਜੁੜੇ ਹੋਏ ਨੇ। ਰੋਕ ਰਿਖੀਕ ਨੀਕ ਬਿਦ ਪ੍ਰਭ ਜੂ, ਰਿਖੀਕ ਹੁੰਦੇ ਨੇ ਇੰਦਰੀਆਂ, ਇੰਦਰੀਆਂ ਦਾ ਦਮਨ ਕੀਤਾ ਹੋਇਆ ਸਾਧ ਸੰਗਤ, ਇੰਦਰੀਆਂ ਨੂੰ ਰੋਕ ਕੇ ਵੀ ਕਿਵੇਂ ਨਾ ਕਿਵੇਂ ਇਹ ਬਕਾਰਾਂ ਵੱਲ ਨੂੰ ਨਾ ਦੌੜਨ, ਇਹਨਾਂ ਨੂੰ ਰੋਕ ਲਿਆ, ਨੇਤਰ ਰੋਕ ਲਏ, ਕੰਨਾਂ ਨੂੰ ਮੂੰਦ ਲਿਆ ਹੈ, ਕੇਵਲ ਨਾਮ ਸਿਮਰਨ ਦੀਆਂ ਹੀ ਝਰਨਾਟਾਂ ਜਿਹੜੀਆਂ ਸੁਣਾਈ ਪੈਂਦੀਆਂ। ਇਹੋ ਜਿਹੇ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਦੁਸ਼ਟ ਦਮਨ ਹੋ ਕੇ ਜਪ ਤਪ ਕਰ ਰਹੇ ਹਨ। ਉਰਦ ਕਰੇ ਇੱਕ ਪਦ ਜੁਗ ਪਾਨ, ਅਤੇ ਦੋਨੇ ਹੱਥ ਜਿਹੜੇ ਨੇ ਉੱਪਰ, ਅਤੇ ਇੱਕ ਚਰਨ ਜਿਹੜਾ ਹੈ ਉਹਦੇ ਬਲ ਉੱਤੇ ਸਤਿਗੁਰੂ ਮਹਾਰਾਜ ਖੜ੍ਹ ਕੇ ਤਪ ਕਰ ਰਹੇ ਨੇ। ਜਿਮ ਗਿਰ ਪਰ ਤਾਰ ਸਥਿਰ ਸਿਸਰ ਰੁੱਤ, ਜਿਵੇਂ ਸਾਧ ਸੰਗਤ ਜੀ ਸਿਸਰ ਦੀ ਰੁੱਤ ਆਉਂਦੀ ਪੱਤ ਝੜਦੀ, ਅਤੇ ਤੁਸੀਂ ਦੇਖਦੇ ਹੋ ਨਾ, ਜਿਵੇਂ ਕੋਈ ਪਹਾੜੀ ਦੇ ਉੱਤੇ ਇੱਕ ਦਰਖਤ ਹੋਵੇ, ਉਹਦੇ ਸਾਰੇ ਪੱਤੇ ਝੜੇ ਹੋਣ, ਕਿਹੋ ਜਿਹਾ ਲੱਗਦਾ। ਦਸਵੇਂ ਪਾਤਸ਼ਾਹ ਮਹਾਰਾਜ ਜੀ ਇੱਕ ਚਰਨ 'ਤੇ ਟਿਕੇ ਨੇ, ਦੋਨੇ ਹੱਥ ਉੱਪਰ ਨੂੰ ਹਨ, ਅਤੇ ਉਹ ਸੋਭਾ ਕਵੀ ਸੰਤੋਖ ਸਿੰਘ ਕਹਿੰਦੇ ਜਿਵੇਂ ਸਿਸਰ ਦੀ ਰੁੱਤ ਵਿੱਚ, ਪੱਤ ਝੜ ਦੀ ਰੁੱਤ ਵਿੱਚ ਪੱਤੇ ਝੜੇ ਨੇ ਅਤੇ ਦਰਖਤ ਖੜ੍ਹਾ ਹੈ, ਇਉਂ ਪ੍ਰਤੀਤ ਹੋ ਰਹੇ ਹਨ। ਇਸ ਪ੍ਰਕਾਰ ਮਹਾਰਾਜ ਤਪ ਕਰ ਰਹੇ ਨੇ। ਤਿਮਰੈ ਅਚਲ ਰਿਦਾ ਦ੍ਰਿੜ ਠਾਨ, ਇਸ ਤਰ੍ਹਾਂ ਇੱਕ ਰਸ ਅਚਲ, ਚਲਾਏਮਾਨ ਨਹੀਂ ਹੁੰਦੇ, ਇੱਕਦਮ ਸਰੀਰ ਨੂੰ ਟਿਕਾਇਆ ਹੋਇਆ, ਇੰਦਰੀਆਂ ਦਮਨ ਕੀਤੀਆਂ ਹੋਈਆਂ, ਸਮਾਧੀ ਸਥਿਤ ਹੋ ਕੇ ਬੰਦਗੀ ਕਰ ਰਹੇ ਹਨ। ਮਨੋ ਕਮਲ ਪਰ ਚਤੁਰ ਬਦਨ ਥਿਤ, ਚਤੁਰ ਬਦਨ ਜਿਹੜਾ ਚਾਰ ਮੂੰਹ ਵਾਲਾ ਬ੍ਰਹਮਾ, ਜਿਵੇਂ ਮਾਨੋ ਕਮਲ ਦੇ ਉੱਤੇ ਬੈਠਾ ਹੋਵੇ, ਕਹਿੰਦੇ ਇਸ ਤਰ੍ਹਾਂ ਦੁਸ਼ਟ ਦਮਨ ਜੀ ਜਿਹੜੇ ਹਨ, ਚੌਂਕੜਾ ਨਹੀਂ ਹੈ ਸਾਧ ਸੰਗਤ, ਚਰਨ ਇੱਕ ਟਿਕਿਆ ਹੋਇਆ ਧਰਤੀ ਦੇ ਉੱਤੇ, ਅਤੇ ਦੂਜਾ ਜਿਹੜਾ ਚਰਨ ਹੈ ਉਹਨੂੰ ਮੋੜਿਆ ਹੋਇਆ ਹੈ। ਇਸ ਪ੍ਰਕਾਰ ਬਾਹਾਂ ਦੋਵੇਂ ਉਤਾਂ ਨੇ, ਇਉਂ ਕਠਿਨ ਤਪੱਸਿਆ ਵਿੱਚ ਲੱਗੇ ਹਨ। ਤਪਕੋ ਤਪੇ ਮਹਿਤ ਸਾਵਧਾਨ, ਬੜੀ ਸਾਵਧਾਨੀ ਦੇ ਨਾਲ ਤਪ ਕਰ ਰਹੇ ਹਨ। ਆਮ ਇੱਕ ਸੁਸਕ ਦਿਖਤ ਧਮਨੀ ਗਨ, ਅਤੇ ਸਾਧ ਸੰਗਤ ਸਰੀਰ ਕਿਹੋ ਜਿਹਾ ਹੋ ਗਿਆ ਹੈ ਤਪ ਕਰਦਿਆਂ ਦਾ, ਕਹਿੰਦੇ ਨੇ ਕਿ ਸਰੀਰ ਦਾ ਜਿਹੜਾ ਚੰਮ ਹੈ ਇਹ ਸੁੱਕ ਚੁੱਕਾ ਹੈ, ਅਤੇ ਜਿਹੜੀਆਂ ਅੰਦਰ ਨਾੜਾਂ ਨੇ ਨਾ, ਨਸਾਂ, ਉਹ ਵੀ ਦਿਖਾਈ ਪੈਣ ਲੱਗ ਪਈਆਂ ਨੇ, ਕਿਉਂਕਿ ਇੱਥੇ ਕਿਹੜਾ ਕੋਈ ਅੰਨ ਜਲ ਛਕਦੇ ਹਨ। ਆਪ ਜੀ ਬਿਲਕੁਲ ਸਥਿਤ ਨੇ ਸਮਾਧੀ ਦੇ ਵਿੱਚ, ਕੋਈ ਕਿਸੇ ਪ੍ਰਕਾਰ ਦਾ ਭੋਜਨ ਨਹੀਂ, ਕੁਛ ਨਹੀਂ, ਬਸ ਬੰਦਗੀ ਕਰੀ ਜਾ ਰਹੇ ਹੈ।
ਇਹਦੇ ਉੱਤੇ ਮਤਾ ਸਾਡੇ ਮਨਾਂ 'ਚ ਕੋਈ ਸ਼ੰਕਾ ਪੈਦਾ ਹੋਵੇ ਬਈ ਕਿਵੇਂ ਕੋਈ ਰਹਿ ਸਕਦਾ ਹੈ ਬਿਨਾਂ ਕੁਝ ਖਾਧਿਆਂ ਪੀਤਿਆਂ। ਸੋ ਇਹ ਸਾਧ ਸੰਗਤ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹ ਗਿਆਨ ਦਾ ਹੀ ਭੋਜਨ ਛਕਦੇ ਹੈ। ਸਾਹਿਬ ਗੁਰੂ ਨਾਨਕ ਸਾਹਿਬ ਦਾ ਕਦੇ ਪ੍ਰਸੰਗ ਤਾਂ ਪੜ੍ਹੋ, ਜਿਸ ਮੌਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪਹਿਲੇ ਸਰੂਪ ਗੁਰੂ ਨਾਨਕ ਜੀ ਮਹਾਰਾਜ ਉਹਨਾਂ ਨੇ ਤਪੱਸਿਆ ਕੀਤੀ, ਜਿੱਥੇ ਸਾਧ ਸੰਗਤ ਰੋੜੀ ਸਾਹਿਬ ਗੁਰਦੁਆਰਾ ਵੀ ਸਥਿਤ ਹੈ, ਉੱਥੇ ਭਾਈ ਗੁਰਦਾਸ ਜੀ ਨੇ ਵੀ ਲਿਖਿਆ ਹੈ, ਕਹਿੰਦੇ ਵੀ ਗੁਰੂ ਨਾਨਕ ਸਾਹਿਬ ਨੇ ਵੀ ਬਹੁਤ ਭਾਰੀ ਘਾਲਣਾ ਕੀਤੀ ਸੀ। ਕਹਿੰਦੇ ਨੇ ਰੋੜਾਂ ਦੀ ਗੁਰਕਰੀ ਵਿਛਾਈ, ਰੋੜ ਵਿਛਾ ਲਏ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉਂ ਬਣ ਆਈ। ਉੱਥੇ ਖਾਂਦੇ ਕੀ ਨੇ? ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰਕਰੀ ਵਿਛਾਈ। ਇੱਕ ਰੇਤ ਦਾ ਦਾਣਾ ਮੁੱਖ 'ਚ ਪਾ ਲੈਣਾ ਅਤੇ ਸਾਰੇ ਅੱਠੇ ਪੈਰ ਉਹਦੇ ਉੱਤੇ ਹੀ ਸਤਿਗੁਰੂ ਜੀ ਟਿਕੇ ਰਹਿੰਦੇ ਸਨ, ਇਹੋ ਜਿਹੀ ਤਪੱਸਿਆ। ਅਤੇ ਸਾਧ ਸੰਗਤ ਪਹਿਲਾਂ ਅੱਕ ਦਾ ਫੁੱਲ ਇੱਕ ਛੱਕ ਲੈਂਦੇ ਸੀ, ਉਹ ਵੀ ਛੱਡ ਕੇ ਫਿਰ ਰੇਤ ਦਾ ਕੇਵਲ ਇੱਕ ਦਾਣਾ ਹੀ ਰੱਖ ਲੈਂਦੇ, ਮੁੜ ਕੇ ਉਹ ਵੀ ਛੱਡ ਕੇ ਗਿਆਨ ਪਰਾਇਣ ਹੋ ਗਏ ਕੇਵਲ, ਅਤੇ ਇਹੀ ਆਧਾਰ ਬਣਾ ਲਿਆ। ਇਸ ਤਰ੍ਹਾਂ ਸਾਧ ਸੰਗਤ ਜੀ, ਸੋ ਜਿਵੇਂ ਫਰੀਦ ਜੀ ਨੇ ਵੀ ਬੰਦਗੀ ਕੀਤੀ, ਤਨ ਸੁੱਕਾ ਪਿੰਜਰ ਥੀਆ, ਇਹੋ ਜਿਹੇ ਸਰੀਰ ਦੀ ਹਾਲਤ ਹੋ ਜਾਂਦੀ ਹੈ ਇਹ ਜਿਹੜਾ ਪੰਜ ਭੌਤਕੀ ਸਰੀਰ ਹੈ। ਅਤੇ ਮਹਾਰਾਜ ਜੀ ਦਾ ਜਿਹੜਾ ਸਰੀਰ ਹੈ ਉਹ ਵੀ ਇਸੇ ਤਰ੍ਹਾਂ ਚੰਮ ਸੁੱਕ ਗਿਆ ਹੈ, ਨਾੜਾਂ ਜਿਹੜੀਆਂ ਨੇ ਉਹ ਦਿਖਾਈ ਪੈਂਦੀਆਂ ਹਨ। ਤੇਜ ਪ੍ਰਤਾਪ ਦੱਸੋ ਦਿਸ ਛਾਏ, ਅਤੇ ਜਿਹੜਾ ਤੇਜ ਹੈ ਨਾ ਤਪ ਦਾ ਤੇਜ, ਇਹ ਦਸ ਪਾਸੇ ਦਸਾਂ ਦਿਸ਼ਾਂ ਵੱਲ ਬਹੁਤ ਤੇਜ ਹੋ ਗਿਆ। ਜਿਮ ਗ੍ਰੀਖਮ ਮਧਿਆਨ ਭਾਨ ਹੋਏ, ਜਿੱਦਾਂ ਗਰਮੀ ਦੀ ਰੁੱਤ ਵਿੱਚ ਜਿਹੜਾ ਭਾਨ ਹੁੰਦਾ ਸੂਰਜ, ਉਹ ਮੱਧ ਵਿੱਚ ਆ ਜਾਂਦਾ ਨਾ, ਜਦੋਂ ਵਿਚਕਾਰ ਉਹਦੀ ਤਪਸ਼ ਇੰਨੀ ਕੁ ਹੁੰਦੀ ਹੈ ਕਿ ਸਹਾਰੀ ਨਹੀਂ ਜਾਂਦੀ। ਗ੍ਰੀਖਮ ਦੀ ਰੁੱਤ ਹੋਵੇ, ਗਰਮੀਆਂ ਦੀ ਰੁੱਤ ਵਿੱਚ ਜਦੋਂ ਬਹੁਤ ਤੇਜ਼ ਤਪਦਾ ਹੈ ਸੂਰਜ, ਉਹ ਸਾਧ ਸੰਗਤ ਜੀ ਜਿਵੇਂ ਉਹਦੀ ਜਿਹੜੀ ਰੋਸ਼ਨੀ ਹੈ ਉਹਦਾ ਤੇਜ ਹੈ ਉਹ ਸਹਾਰਿਆ ਨਹੀਂ ਜਾਂਦਾ ਹੈ। ਅਤੇ ਕਵੀ ਸੰਤੋਖ ਸਿੰਘ ਕਹਿੰਦੇ ਇਸ ਪ੍ਰਕਾਰ ਦੇ ਨਾਲ ਸਤਿਗੁਰੂ ਮਹਾਰਾਜ ਦਾ ਜਿਹੜਾ ਤੇਜ ਹੈ ਉਹ ਝੱਲਿਆ ਨਹੀਂ ਜਾਂਦਾ। ਡਰਪਤ ਚਿੱਤ ਸਭ ਸਹਿ ਨਾ ਸਕਾਏ, ਜਿਹੜੇ ਨਾਲ ਦੇ ਤਪੀਸਵਰ ਨੇ ਨਾ ਉਹ ਵੀ ਸਤਿਗੁਰਾਂ ਦੇ ਸਨਮੁਖ ਨਹੀਂ ਆ ਸਕਦੇ। ਇਹ ਭਗਤੀ ਦਾ ਪ੍ਰਤਾਪ ਹੁੰਦਾ ਸਾਧ ਸੰਗਤ ਜੀ। ਅਗਨੀ ਮਨੋ ਅਧੂਮ ਪ੍ਰਕਾਸ਼ਿਤ, ਕਵੀ ਜੀ ਕਹਿੰਦੇ ਜਿਸ ਤਰ੍ਹਾਂ ਮਾਨੋ ਬਿਨਾਂ ਧੂੰਏ ਦੀ ਅੱਗ ਬਲਦੀ ਹੋਵੇ, ਇੱਡਾ ਤੇਜ ਭਗਤੀ ਦਾ ਤੇਜ, ਇੰਨਾ ਪ੍ਰਤਾਪ ਹੈ। ਅਗਰੈ ਆਏ ਨਾ ਕੋ ਥਿਰਾਏ, ਅੱਗੇ ਆ ਕੇ ਕੋਈ ਟਿਕ ਨਹੀਂ ਪਾ ਰਿਹਾ, ਅੱਗੇ ਆ ਕੇ ਕੋਈ ਖੜ ਨਹੀਂ ਸਕਦਾ, ਇੰਨੀ ਬੰਦਗੀ ਸਾਧ ਸੰਗਤ ਕਿਤੇ ਥੋੜ੍ਹੀ ਹੈ। ਸਤਿਯੁਗ ਦੇ ਬੈਠੇ ਨੇ ਮਹਾਰਾਜ, ਤ੍ਰੇਤਾ ਲੰਘ ਗਿਆ, ਦੁਆਪਰ ਲੰਘ ਗਿਆ, ਕਲਯੁਗ ਆ ਗਿਆ, ਇੰਨਾ ਲੰਬਾ ਤਪ, ਇੰਨਾ ਸਮਾਂ ਬੰਦਗੀ ਕੀਤੀ ਹੈ ਸੱਚੇ ਪਾਤਸ਼ਾਹ ਮਹਾਰਾਜ ਨੇ, ਅਤੇ ਪ੍ਰਕਾਸ਼ ਤਾਂ ਆਪੇ ਹੀ ਹੋਣਾ ਹੈ ਨਾ ਸਤਿ ਸੰਗਤ ਜੀ। ਗੁਰਮੁਖਾਂ ਦਾ ਚਿਹਰਾ ਸਦਾ ਵਿਕਾਸ ਰਹਿੰਦਾ, ਤੇਜ ਪ੍ਰਤਾਪ ਭਗਤੀ ਦਾ ਹੁੰਦਾ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਸਤਿ ਸੰਗਤ ਜੀ ਨਾਲ ਦੇ ਸਿੰਘ ਦੱਸਿਆ ਕਰਦੇ ਸਨ ਕਿ ਮਹਾਂਪੁਰਖਾਂ ਦੀ ਐਡੀ ਬੰਦਗੀ ਸੀ, ਉਹਨਾਂ ਦੇ ਚਿਹਰੇ ਵੱਲ ਉਹਨਾਂ ਦੇ ਨੇਤਰਾਂ 'ਚ ਨੇਤਰ ਨਹੀਂ ਸੀ ਪਾਏ ਜਾਂਦੇ। ਇਹ ਭਗਤੀ ਦਾ ਹੀ ਨੂਰ ਹੈ ਨਾ ਸਤਿ ਸੰਗਤ, ਅਤੇ ਇੱਥੇ ਤਾਂ ਇੰਨੀ ਭਗਤੀ ਹੈ ਜਿਹੜੇ ਸਤਿਯੁਗ ਦੇ ਬੈਠੇ ਨੇ, ਕਹਿੰਦੇ ਇੰਨੀ ਤੇਜ਼ ਹੈ ਕਿ ਨਾਲ ਦੇ ਜਿਹੜੇ ਸਾਧਕ ਨੇ ਉਹ ਵੀ ਮਹਾਰਾਜ ਦਾ ਸਾਹਮਣਾ ਨਹੀਂ ਕਰ ਪਾਉਂਦੇ। ਇਹ ਉਹੀ ਤੇਜ਼ ਹੈ ਜਿਹੜਾ ਅੱਜ ਤੱਕ ਖਾਲਸਿਆਂ ਦੇ ਵਿੱਚ ਦਿਖਾਈ ਪੈ ਰਿਹਾ ਹੈ, ਔਰ ਸਾਡੀ ਖੜੀ ਕੋਈ ਬੰਦਗੀ ਹੈ ਗੁਰਮੁਖੋ? ਫਿਰ ਵੀ ਖਾਲਸੇ ਦਾ ਨਾਂ ਸਾਰੇ ਬ੍ਰਹਿਮੰਡ ਵਿੱਚ ਹੈ, ਸਾਰੇ ਪਾਸੇ ਖਾਲਸੇ ਛਾਏ ਪਏ ਹੈ। ਇਹ ਕਿਹਦੀ ਬਦੌਲਤ ਹੈ? ਕਿ ਆਪਣੀ ਭਗਤੀ ਹੈ ਇਹ? ਨਹੀਂ ਸਾਧ ਸੰਗਤ, ਆਪਣੀ ਤਾਂ ਭਗਤੀ ਉਹ ਕੋਈ ਨਹੀਂ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੀਤੀ ਬੰਦਗੀ, ਜਿਸ ਨੂੰ ਅੱਜ ਵੀ ਚਾਰ ਚੰਨ ਲੱਗ ਰਹੇ ਹੈ। ਅਤੇ ਇਸ ਵਾਸਤੇ ਕਵੀ ਜੀ ਕਹਿੰਦੇ ਇਹੋ ਜਿਹਾ ਸਾਧ ਸੰਗਤ 'ਤੇ ਪ੍ਰਕਾਸ਼ ਹੋਇਆ ਹੋਇਆ, ਇਉਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਤਪ ਦਾ ਅਸਰ ਹੋਇਆ ਹੈ। ਬ੍ਰਹਮ ਲੋਕ ਲਓ ਤੇਜ ਤਪਨ ਕਹੋ, ਇਹ ਤੇਜ ਸਾਧ ਸੰਗਤ ਫਿਰ ਇਕੱਲਾ ਧਰਤੀ ਤੱਕ ਨਹੀਂ ਰਹਿ ਗਿਆ, ਇਹ ਬ੍ਰਹਮ ਲੋਕ ਤੱਕ ਪਹੁੰਚ ਗਿਆ ਹੈ। ਬਿਥਰਿਓ ਜੈ ਕਹਿ ਦੁਸੇ ਸੁਭਾਏ,
ਕਹਿੰਦੇ ਜਿੱਥੇ ਕਿੱਥੇ ਵੀ ਇਹ ਤੇਜ ਜਿਸ ਮੌਕੇ ਸਾਧ ਸੰਗਤ ਪ੍ਰਕਾਸ਼ਿਆ ਅਚੁੱਕ ਪ੍ਰਕਾਸ਼, ਇਹੋ ਜਿਹਾ ਪ੍ਰਕਾਸ਼ ਸਾਰੇ ਪਾਸੇ ਹੋ ਗਿਆ। ਜੀਤਿਓ ਮਨ ਹੋਏ ਧਿਆਨ ਪਰਾਇਣ, ਮਨ ਨੂੰ ਜਿੱਤ ਲਿਆ ਅਤੇ ਇੱਕ ਰਸ ਬਿਰਤੀ ਜਿਹੜੀ ਵਾਹਿਗੁਰੂ 'ਚ ਲੀਨ ਹੋ ਗਈ। ਕਰਤਾ ਪੁਰਖ ਸਾਥ ਲਿਵ ਲਾਏ, ਵਾਹਿਗੁਰੂ ਨਾਲ ਲਿਵ ਜੁੜ ਗਈ, ਇੱਕ ਹੋ ਗਏ ਹੁਣ। ਸਰਬ ਜੋਤ ਕੀ ਜੋਤ ਉਦੋਤਕ, ਜੋ ਸਾਰਿਆਂ 'ਚ ਜੋਤ ਹੈ, ਵਾਹਿਗੁਰੂ ਦੀ ਜੋਤ ਸਰਬ ਵਿਆਪਕ ਹੈ। ਹੁਣ ਸਾਧ ਸੰਗਤ ਉਸ ਨਿੱਜ ਸਰੂਪ ਵਿੱਚ, ਆ ਸਰੂਪ ਮੈਂ ਰਹੇ ਸਮਾਏ, ਉਸ ਰੂਪ ਵਿੱਚ ਸਮਾ ਗਏ ਕਲਗੀਧਰ ਜੀ। ਏਕ ਰੂਪ ਹੋਏ ਤਨ ਸੁੱਧ ਬਿਸਰੀ, ਇੱਕ ਹੋ ਗਏ ਹੁਣ। ਮਹਾਰਾਜ ਆਪ ਲਿਖਦੇ ਨਾ ਜਿੱਥੇ ਆਪਣੀ ਕਥਾ ਲਿਖੀ ਹੈ ਸਤਿਗੁਰੂ ਕਲਗੀਧਰ ਨੇ ਬਚਿੱਤਰ ਨਾਟਕ 'ਚ, ਮਹਾਰਾਜ ਕਹਿੰਦੇ ਇਹ ਵਿਧ ਕਰਤ ਤਪੱਸਿਆ ਪਇਓ, ਅਸੀਂ ਐਡੀ ਤਪੱਸਿਆ ਕੀਤੀ ਕਿ ਦੁਆ ਤੇ ਏਕ ਰੂਪ ਹੋਏ ਗਏ, ਦੋਹਾਂ ਤੋਂ ਇੱਕ ਹੋ ਗਏ, ਇੱਕ ਸਮਾ ਗਏ ਅਸੀਂ। ਬਿਸਰੀ ਪਾਰ ਬ੍ਰਹਮ ਪਰਮੇਸ਼ਰ, ਏਕ ਰੂਪ ਹੋਏ ਤਨ ਸੁੱਧ ਬਿਸਰੀ, ਤਨ ਦੀ ਤਾਂ ਸੋਧੀ ਬਿਸਰ ਗਈ ਵੀ ਸਰੀਰ ਵੀ ਹੈਗਾ ਕੋਈ, ਸਰੀਰ ਨਾਮ ਦੀ ਕੋਈ ਚੀਜ਼ ਹੈ ਭੁੱਲ ਹੀ ਗਏ, ਵਾਹਿਗੁਰੂ 'ਚ ਇੱਕਮਿਕ ਹੋ ਗਏ, ਪਾਰ ਬ੍ਰਹਮ ਪਰਮੇਸ਼ਰ ਨੂੰ ਪਾ ਲਿਆ। ਬੀਤੇ ਬਰਖ ਅਸੰਖ, ਅਸੰਖ ਕਹਿੰਦੇ ਨੇ ਬੇਅੰਤ, ਹਜ਼ਾਰਾਂ ਬਰਖ ਬੀਤ ਗਏ, ਇਸ ਤਰ੍ਹਾਂ ਤਪ ਕਰਦੇ ਹਾਂ। ਏਕ ਪੇ ਮੂਰਤ ਤਪ ਕੀ ਤਨੂ ਸੁਹਾਏ, ਅਤੇ ਸਰੀਰ ਦੀ ਮੂਰਤੀ ਇੱਦਾਂ ਵਿਆਪਦੀ ਹੈ ਜਿੱਦਾਂ ਮਾਨੋ ਤਪੱਸਿਆ ਹੀ ਆਪਣਾ ਰੂਪ ਬਣਾ ਕੇ ਖੜੀ ਹੋਵੇ, ਇੱਦਾਂ ਲੱਗ ਰਿਹਾ ਵੀ ਤਪ ਹੀ ਮੂਰਤ ਬਣ ਕੇ ਆ ਗਈ ਹੈ, ਸਰੀਰ ਰਿਹਾ ਹੀ ਨਹੀਂ, ਇੱਦਾਂ ਜਾਪਦਾ ਹੈ ਦੇਖਣ ਨੂੰ। ਅਤੇ ਇਉਂ ਸਾਧ ਸੰਗਤ ਬੰਦਗੀ ਕੀਤੀ। ਦਿੜ ਦੋਹਰਾ ਦਿੜ ਤਪਸਾ ਮੈਂ ਧਿਆਨ ਲੱਗ, ਤਪ ਕੋ ਤੇਜ ਵਿਸਾਲ, ਤਪੱਸਿਆ ਵਿੱਚ ਇੰਨਾ ਧਿਆਨ ਮਗਨ ਹੋਇਆ ਅਤੇ ਇੱਕ ਹੋ ਗਏ। ਕਵੀ ਜੀ ਕਹਿੰਦੇ ਨੇ ਐਡਾ ਭਾਰੀ ਤਪ ਕੀਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਦੁਸ਼ਟ ਦਮਨ ਦੇ ਰੂਪ ਵਿੱਚ। ਖਰ ਪਰ ਦੇਵਨ ਮੈਂ ਪਰਿਓ, ਆਕੁਲ ਭੇ ਤਿਸਕਾਲ, ਖਲਬਲੀ ਪੈ ਗਈ ਸਾਰੇ ਪਾਸੇ, ਐਡਾ ਤੇਜ ਹੋਇਆ, ਸਾਰੇ ਪਾਸੇ ਦੌੜਾਂ ਲੱਗ ਗਈਆਂ। ਉੱਧਰ ਦੇਵ ਲੋਕ ਦੇ ਵਿੱਚ ਸਾਰਿਆਂ ਨੂੰ ਪੈ ਗਈ ਭਾਜੜ, ਵੀ ਇਹ ਕੀ ਹੋ ਗਿਆ ਭਾਈ, ਇਹੋ ਜਿਹਾ ਕੌਣ ਹੈ। ਉਹਨਾਂ ਨੂੰ ਡਰ ਪੈ ਗਿਆ ਕਿਉਂਕਿ ਸਾਧ ਸੰਗਤ ਜੀ ਪਹਿਲਾਂ ਵੀ ਕੋਈ ਤਪੱਸਿਆ ਇਹੋ ਜਿਹਾ ਕੋਈ ਰਿਸ਼ੀ ਕਰਦਾ ਸੀ ਅਤੇ ਸਵਰਗ ਇੱਛਾ ਕਰਕੇ ਵੀ ਮੈਂ ਸਵਰਗਾਂ ਦਾ ਰਾਜਾ ਬਣ ਜਾਵਾਂ, ਜਿਵੇਂ ਸਾਧ ਸੰਗਤ ਹਰਨਾਕਸ਼ ਨੇ ਵੀ ਕੀਤੀ ਸੀ, ਉਹਨ ਕੀਤੀ, ਰਾਵਣ ਨੇ ਕੀਤੀ, ਇੰਦਰ ਨੂੰ ਭਜਾ ਦਿੱਤਾ ਅਤੇ ਇੰਦਰ ਨੂੰ ਉਹੀ ਚੇਤੇ ਆਵੇ ਵੀ ਖਰੇ ਪਤਾ ਨਹੀਂ ਕੀ ਹੋ ਗਿਆ, ਇੰਨੀ ਕੌਣ ਤਪੱਸਿਆ ਕਰ ਰਿਹਾ, ਕਿਤੇ ਮੇਰੇ ਰਾਜ ਨੂੰ ਨਾ ਖਤਰਾ ਹੋ ਜਾਵੇ, ਉਹਨੂੰ ਵੀ ਡਰ ਪੈ ਗਿਆ ਸਾਧ ਸੰਗਤ। ਸੋ ਕਵੀ ਸੰਤੋਖ ਸਿੰਘ ਦੱਸਦੇ ਨੇ, ਸਵਈਆ ਛੰਦ ਅਗਨ ਪੁਰੋਗਮ ਸਹਿਤ ਪਰੰਦਰ, ਅਗਨ ਪੁਰੋਗਮ ਇਹ ਜਿਹੜਾ ਅਗਨੀ ਦੇਵਤਾ ਹੈ, ਇਹ ਸਾਧ ਸੰਗਤ ਜੀ ਇੰਦਰ ਦਾ ਚੋਬਦਾਰ ਹੈ। ਕਹਿੰਦੇ ਨੇ ਇਹ ਸਾਰੇ ਜਣੇ ਇਕੱਠੇ ਹੋ ਗਏ, ਹੁਣ ਜਿੰਨੇ ਵੀ ਦੇਵਤੇ ਨੇ ਸਾਰੇ ਇਕੱਠੇ ਹੋ ਗਏ। ਗਏ ਬ੍ਰਿੰਦਸੁਰ ਬ੍ਰਹਮਾ ਪਾਸ, ਸਾਰੇ ਇਕੱਠੇ ਹੋ ਕੇ ਚਲੇ ਗਏ ਬ੍ਰਹਮਾ ਜੀ ਦੇ ਕੋਲ, ਬ੍ਰਹਮੇ ਨੂੰ ਕਹਿਣ ਲੱਗੇ ਜਾ ਕੇ, ਕਿਸਨੇ ਤੇਜ ਤਿਗਮ ਤਪ ਤਾਪਿਓ, ਬ੍ਰਹਮਾ ਤੂੰ ਤਾਂ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ, ਤੈਨੂੰ ਤਾਂ ਤੂੰ ਸਭ ਨੂੰ ਜਾਣਦਾ, ਰਿਸ਼ੀਆਂ ਨੂੰ ਮੁਨੀਆਂ ਨੂੰ, ਭਾਈ ਇਹ ਕਿਹਨੇ ਐਡੀ ਤਪੱਸਿਆ ਕੀਤੀ ਹੈ। ਸੁਰਗ ਲੋਕ ਲਓ ਭਇਓ ਪ੍ਰਕਾਸ਼, ਜਿਹਦਾ ਪ੍ਰਕਾਸ਼ ਜਿਹਦਾ ਚਾਨਣ ਸਵਰਗ ਲੋਕ ਤੱਕ ਪਹੁੰਚ ਗਿਆ ਹੈ, ਇਹੋ ਜਿਹਾ ਕੌਣ ਹੈ। ਨਹੀਂ ਸਹਾਰ ਸਕੇ ਸੁਰ ਸਾਰੇ, ਵੀ ਇੰਨਾ ਤੇਜ਼ ਹੈ ਕਿ ਸਾਰੇ ਸਾਡੇ 'ਚ ਖਲਬਲੀ ਪੈ ਗਈ, ਅਸੀਂ ਝੱਲ ਨਹੀਂ ਸਕੇ ਹੈ। ਕਠਨ ਘੋਰ ਅਸ ਵਿਦਤਿਓ ਰਾਸ, ਕਹਿੰਦੇ ਕਠੋਰ ਬਹੁਤ ਤੇਜ਼ ਪ੍ਰਤਾਪ ਜਿਹੜਾ ਸਹਾਰਿਆਂ ਝੱਲਿਆ ਨਾ ਜਾਵੇ। ਕਰਣਾ ਕਰੋ ਸਹਾਇਕ ਹੋਇਆ ਕਰ, ਪੈ ਗਏ ਬ੍ਰਹਮੇ ਦੇ ਅੱਗੇ ਜਾ ਕੇ, ਕਹਿੰਦੇ ਬ੍ਰਹਮਾ ਜੀ ਸਾਡੀ ਸਹਾਇਤਾ ਕਰੋ, ਇਹ ਕੌਣ ਹੈ ਜਿਹਨੇ ਐਡਾ ਤਪ ਕੀਤਾ ਹੈ। ਹਮਰਾ ਸੰਸਾ ਦੇਹੋ ਬਿਨਾਸ਼, ਸਾਨੂੰ ਸੰਸਾ ਹੋ ਗਈ ਹੈ ਆਪਦੇ ਰਾਜ 'ਤੇ, ਕਹਿੰਦੇ ਸਾਨੂੰ ਸਵਰਗਾਂ 'ਚੋਂ ਨਾ ਭਜਾ ਦੇਣ, ਇਹ ਕੌਣ ਹੈ ਐਡਾ ਤਪੀ, ਇਹ ਕਿਹਨੇ ਐਡੀ ਤਪੱਸਿਆ ਘਾਲੀ ਹੈ। ਅਤੇ ਉਸ ਵੇਲੇ ਜਦੋਂ ਇੱਦਾਂ ਕਿਹਾ ਨਾ ਸਾਧ ਸੰਗਤ, ਸੁਣ ਕੇ ਫਿਰ ਬ੍ਰਹਮੇ ਨੇ ਉੱਤਰ ਦਿੱਤਾ,
ਕਹਿਓ ਦਰੋਹਣ ਨੇ ਚਿੰਤਾ ਤਿਆਗੋ। ਬ੍ਰਹਮਾ ਜੀ ਕਹਿਣ ਲੱਗੇ, ਕਹਿੰਦੇ ਭਾਈ ਇੰਦਰ ਦੇਵਤਾ ਸਾਰੇ ਦੇਵਤਿਓ ਚਿੰਤਾ ਨਾ ਕਰੋ, ਚਿੰਤਾ ਦੂਰ ਕਰ ਲਓ। ਕਾਲ ਸਮਾਪਤ ਤਪ ਕੋ ਆਏ। ਹੁਣ ਜਿਹੜੀ ਉਹ ਤਪੱਸਿਆ ਕਰ ਰਹੇ ਹੈ ਨਾ ਦੁਸ਼ਟ ਦਮਨ ਜੀ, ਉਹਦਾ ਹੁਣ ਸਮਾਂ ਸਮਾਪਤ ਹੋਣ ਲੱਗਾ ਹੈ। ਉਹ ਹੁਣ ਤਪੱਸਿਆ ਦਾ ਅੰਤ ਹੋਣ ਵਾਲਾ ਹੈ। ਹੁਣ ਉਹ ਅਕਾਲ ਪੁਰਖ ਦੀ ਆਗਿਆ ਪਾ ਕੇ ਅਤੇ ਮਾਤ ਲੋਕ ਜੀਵਾਂ ਦਾ ਭਲਾ ਕਰਨ ਵਾਸਤੇ ਜਾਣਗੇ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅਖਲ ਜਗਤ ਕੋ ਰੱਖਿਅਕ ਸਵਾਮੀ ਸੋ ਤੁਮਰੇ ਪੀ ਹੋਏ ਸਹਾਇ। ਕਿਉਂ ਡਰਦੇ ਹੋ ਤੁਸੀਂ, ਕਿਉਂ ਐਡੀ ਚਿੰਤਾ ਮਨ ਵਿੱਚ ਕੀਤੀ ਹੋਈ ਹੈ? ਭਾਈ ਇਹ ਕੋਈ ਹੋਰ ਨਹੀਂ ਹੈ, ਇਹ ਕੌਣ ਹੈ? ਇਹ ਉਹੀ ਹੈ ਜਿਹੜਾ ਸਾਰੇ ਜਗਤ ਦਾ ਸਵਾਮੀ ਹੈ, ਉਹੀ ਹੈ। ਇਹ ਤਾਂ ਕੌਤਕ ਹੀ ਹੈ ਪਰਮਾਤਮਾ ਦਾ ਸਾਧ ਸੰਗਤ। ਕਿਧਰੇ ਦੁਸ਼ਟਦਮਨ ਹੋ ਕੇ ਤਪ ਕਰਦਾ ਪਿਆ ਹੈ, ਕਿਧਰੇ ਰੱਖਿਅਕ ਹੋ ਕੇ ਰੱਖਿਆ ਕਰਦਾ ਪਿਆ ਹੈ। ਕਹਿੰਦੇ ਉਹੀ ਹੈ ਅਤੇ ਚਿੰਤਾ ਨਾ ਕਰੋ, ਇਹ ਤਾਂ ਤੁਹਾਨੂੰ ਵੀ ਰੱਖੇਗਾ, ਤੁਹਾਨੂੰ ਆਸਰਾ ਦੇਵੇਗਾ, ਤੁਹਾਡੀ ਰਖਵਾਲੀ ਕਰੇਗਾ। ਇਹ ਪ੍ਰਥਮ ਅਵਤਰੇ ਪ੍ਰਪੁਰਸ਼ੋਤਮ ਸ਼੍ਰੀ ਨਾਨਕ ਨਿਜ ਨਾਮ ਤਰਾਏ। ਇਹ ਪਹਿਲਾਂ ਵੀ ਤਾਂ ਆਏ ਨੇ ਦੁਨੀਆਂ ਦੇ ਉੱਤੇ, ਪਹਿਲਾਂ ਨਾਮ ਰਖਾਇਆ ਗੁਰੂ ਨਾਨਕ, ਅਤੇ ਗੁਰੂ ਨਾਨਕ ਨਾਮ ਧਰਾ ਕੇ ਅਤੇ ਸ੍ਰਿਸ਼ਟੀ ਦੀ ਕਲਿਆਣ ਕਰਨ ਵਾਸਤੇ ਪਹਿਲਾਂ ਵੀ ਤਾਂ ਵਾਹਿਗੁਰੂ ਇੱਦਾਂ ਆਏ ਨੇ ਸੰਸਾਰ ਦੇ ਵਿੱਚ। ਵਰਤਿਓ ਬਿਨਾਂ ਕਾਲ ਕਲ ਭੈਰਵ, ਭਰਿਓ ਨਰਕ ਪਾਪੀ ਸਮਦਾਏ। ਵਖਤ ਤੋਂ ਪਹਿਲਾਂ ਹੀ ਜਿਹੜਾ ਕਲਯੁੱਗ ਹੈ ਉਹ ਪ੍ਰਭਾਵਿਤ ਹੋ ਗਿਆ। ਸਾਧ ਸੰਗਤ ਜੀ, ਹਲੇ ਕਲਯੁੱਗ ਦਾ ਐਡਾ ਸਮਾਂ ਨਹੀਂ ਸੀ ਜਿੰਨਾ ਇਹ ਛੇਤੀ ਪ੍ਰਭਾਵਿਤ ਹੋ ਗਿਆ। ਜਿਵੇਂ ਕੋਈ ਛੋਟਾ ਬੱਚਾ ਹੋਵੇ 5 ਸਾਲ ਦਾ, ਉਹ ਕੰਮ ਕਰੇ 20-25 ਸਾਲਾਂ ਵਾਲੇ ਪੁਰਸ਼ ਦਾ, ਇਹ ਕਲਯੁੱਗ ਨੇ ਵੀ ਇਉਂ ਹੀ ਕੀਤਾ। ਹਲੇ ਸਮਾਂ ਐਡਾ ਕਾਲ ਦਾ ਨਹੀਂ, ਪਾਪ ਇੰਨੇ ਨਹੀਂ ਸੀ ਵਧਣੇ ਚਾਹੀਦੇ, ਲੇਕਿਨ ਕਲਯੁੱਗ ਵੀ ਉਹਨੇ ਆ ਕੇ ਜਿਹੜੀ ਉਹਨੂੰ ਮਰਜ਼ਾਦਾ ਦਿੱਤੀ ਸੀ ਨਾ, ਉਹ ਤੋਂ ਬਾਹਰਾ ਹੋ ਗਿਆ। ਛੋਟੀ ਉਮਰ ਵਿੱਚ ਹੀ ਆ ਕੇ ਪਾਪ ਅਤੇ ਉਪਦਰਵ ਜਿਹੜੇ ਸਨ ਇਹ ਫੈਲਾ ਦਿੱਤੇ। ਗੁਰੂ ਨਾਨਕ ਸਾਹਿਬ ਨੂੰ ਦੁਨੀਆਂ 'ਤੇ ਆਉਣ ਦੀ ਲੋੜ ਨਹੀਂ ਸੀ, ਖੁਦ ਖੁਦਾ ਨੇ ਪਰਮਾਤਮਾ ਨੇ ਨਹੀਂ ਸੀ ਆਉਣਾ ਦੁਨੀਆਂ ਦੇ ਉੱਤੇ। ਉਹ ਤਾਂ ਅਵਤਾਰ ਭੇਜ ਦਿੰਦਾ ਹੈ, ਉਹ ਤਾਂ ਹੋਰ ਰਿਸ਼ੀ ਭੇਜ ਦਿੰਦਾ ਭਲਾ ਕਰਨ ਵਾਸਤੇ। ਲੇਕਿਨ ਜਦੋਂ ਕਲਯੁੱਗ ਨੇ ਇਹੋ ਜਿਹਾ ਆਪਣਾ ਤੇਜ ਕੀਤਾ, ਸਮੇਂ ਤੋਂ ਪਹਿਲਾਂ ਹੀ ਆ ਕੇ ਐਡੇ ਪਾਪ ਕਰਤੇ ਵੀ ਨਰਕ ਪਾਪ ਭਰ ਗਏ ਸਾਰੇ, ਐਡੇ ਪਾਪ ਹੋਏ, ਤਾਂ ਫਿਰ ਉਸ ਵਕਤ ਆਪ ਨਰਾਇਣ ਕਲਾ ਧਾਰ ਜਗਮੈਂ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜੈ ਕਹਿਤੈ ਭਰਪੂਰ ਸਭ ਦੀਪਕ ਦੀਪਾਇਓ, ਜੈ ਸਿੱਖੈ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਇਉਂ ਸਾਧ ਸੰਗਤ, ਗੁਰੂ ਨਾਨਕ ਸਾਹਿਬ ਜੀ ਉਹ ਆਪ ਖੁਦਾ ਹੀ ਸਨ, ਖੁਦ ਪਰਮਾਤਮਾ ਆਇਆ ਸੀ ਅਵਤਾਰ ਲੈ ਕੇ ਸੰਸਾਰ ਦੇ ਵਿੱਚ। ਕਈ ਇੱਥੇ ਸ਼ੰਕਾ ਪੈਦਾ ਕਰਦੇ ਹਨ, ਇਹ ਜੀ ਅਕਾਲ ਪੁਰਖ ਦੀ ਭੇਜੀ ਹੋਈ ਇਸਤਰੀ ਹੈ ਗੁਰੂ ਨਾਨਕ, ਦੱਸੋ। ਇਹੋ ਜਿਹੇ ਸ਼ੰਕੇ ਭਾਈ ਗੁਰੂ ਨਾਨਕ ਸਾਹਿਬ ਵਿੱਚ ਕੋਈ ਫਰਕ ਨਾ ਸਮਝਿਓ, ਉਹ ਤਾਂ ਆਦ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ, ਲੋਕ ਸੁਣਿਓ ਪਰਲੋਕ ਸੁਣਿਓ ਵਿਦਲੋਕ ਸੁਣਿਓ, ਸਭ ਦਰਸ਼ਨ ਪਾਇਓ, ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ, ਇਹ ਹੈ ਰੂਪ ਗੁਰੂ ਨਾਨਕ ਜੀ ਦਾ। ਮਤ ਕਿਤੇ ਸ਼ੰਕਾ ਮਨ ਵਿੱਚ ਪ੍ਰਗਟ ਹੋ ਜੇ, ਦਸਾਂ ਸਰੂਪ ਜਿਹੜੇ ਹੈ ਉਹ ਖੁਦ ਪਰਮਾਤਮਾ ਹੀ ਆਏ ਨੇ, ਕਿਉਂਕਿ ਕਲਯੁੱਗ ਨੇ ਵਾਹਿਗੁਰੂ ਦੀ ਮਰਿਆਦਾ ਤੋਂ ਬਾਹਰਾ ਹੋ ਕੇ ਅਤੇ ਪਾਪ ਜਿਹੜੇ ਨੇ ਇੰਨੇ ਵਧਾ ਦਿੱਤੇ, ਅਤੇ ਕਹਿੰਦੇ ਨੇ ਕਿ ਜਿਹੜਾ ਨਰਕ ਹੈ ਇਹ ਸਾਰੇ ਭਰ ਦਿੱਤੇ ਸਨ। ਤਿੰਨ ਜੀਵਨ ਕੋ ਨਾਮ ਅਲੰਬ ਦੀ, ਸਤਸੰਗਤ ਕੋ ਪੰਥ ਵਿਸਾਲ। ਉਹਨਾਂ ਜੀਵਾਂ ਨੂੰ ਫਿਰ ਗੁਰੂ ਨਾਨਕ ਜੀ ਨੇ ਆ ਕੇ ਨਾਮ ਦਾ ਆਸਰਾ ਦਿੱਤਾ ਅਤੇ ਸਤਸੰਗਤ ਦੀ ਸਾਂਝ ਪਾਈ, ਇਹ ਪੰਥ ਚਲਾਇਆ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਸਾਧ ਸੰਗਤ ਜੀ ਭਗਵੇਂ ਲੀੜੇ ਪਾ ਕੇ ਵਿਚਰਨ ਦਾ ਨਾਮ ਨਹੀਂ ਹੈ, ਉਹ ਪੰਥ ਨਹੀਂ। ਨਿਰਮਲ ਤੋਂ ਭਾਵ ਹੈ ਵੱਖਰਾ, ਵੱਖਰਾ ਪੰਥ ਚਲਾਇਆ ਸੀ ਸਤਿਗੁਰਾਂ ਨੇ ਨਿਆਰਾ ਬਣਾ ਕੇ। ਇਹ ਸਿੱਖੀ ਦਾ ਰਾਹ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ,
ਇਹ ਬਖਸ਼ਿਸ਼ ਕੀਤੀ ਹੈ, ਨਾਮ ਸਿਮਨ ਦੇ ਨਾਲ ਜੋੜਿਆ, ਨਾਮ ਦੀ ਕਣੀ ਦੇ ਕੇ, ਦੇ ਨਾਵੇਂ ਇੱਕ ਕਣੀ, ਸੋ ਗੁਰਮੁਖ ਕੋਟ ਉਧਾਰ ਦਾ। ਇਉਂ ਕਰੋੜਾਂ ਨੂੰ ਉਤਾਰਿਆ ਸੱਚੇ ਪਾਤਸ਼ਾਹ ਮਹਾਰਾਜ ਨੇ, ਇਸ ਪ੍ਰਕਾਰ ਦੀ ਕਿਰਪਾ ਕੀਤੀ। ਤਪ ਆਦਿਕ ਮੈਂ ਲਖ ਅਸ਼ਕਤ ਨਰ ਸ਼੍ਰੇ ਸੁਖੈਨ ਪਾਏ ਤਤਕਾਲ। ਇਹ ਸਮਝਿਆ ਵੀ ਕਲਯੁੱਗ ਦਾ ਬੜਾ ਹੀ ਭਿਆਨਕ ਸਮਾਂ ਹੈ, ਅਤੇ ਲੋਕ ਜਿਹੜੇ ਨੇ ਅਸ਼ਕਤ ਨੇ, ਸਰੀਰ ਜਿਹੜੇ ਨੇ ਅਸ਼ਕਤ ਨੇ, ਸਰੀਰਾਂ 'ਚ ਬਲ ਹੀ ਹੈ ਨਹੀਂ ਉੱਡਾ ਵੀ ਇਹ ਪੁੱਠੇ ਲਟਕ ਸਕਣ, ਇਹ ਤਪਸਿਆ ਕਰ ਸਕਣ, ਇਹ ਘੋਰ ਤਪ ਕਰ ਸਕਣ, ਉੱਡਾ ਬਲ ਹੀ ਹੈ ਨਹੀਂ। ਤਰਸ ਕੀਤਾ ਗੁਰੂ ਨਾਨਕ ਸਾਹਿਬ ਨੇ ਸਾਡੇ 'ਤੇ। ਮਹਾਰਾਜ ਨੇ ਕਿਹਾ ਵੀ ਗਰੀਬ ਹੈ, ਇਹ ਤਾਂ ਬਹੁਤ ਵਿਚਾਰੇ ਕਮਜ਼ੋਰ ਨੇ, ਜੇ ਕਹਿੰਦੇ ਭੁੱਖੇ ਰਹੋ ਤਾਂ ਕਿੱਥੇ ਰਹਿ ਸਕਣਾ ਸੀ ਸਾਧ ਸੰਗਤ, ਅੱਠੇ ਪੈਰ ਇੱਕ ਵਾਰੀ ਪ੍ਰਸ਼ਾਦਾ ਛੱਕ ਕੇ ਬੈਠੇ ਰਹੋ, ਨਹੀਂ ਹੋਣਾ ਸੀ। ਅੱਜ ਤਾਂ ਜਿੰਨਾ ਚਿਰ ਦੋ ਤਿੰਨ ਵਾਰੀ ਨਾ ਛਕੀਏ ਉਨਾ ਚਿਰ ਤਾਂ ਸਰੀਰ ਜਿਹੜਾ ਹੈ ਕਮਲਾ ਜਾਂਦਾ ਹੈ, ਕਿਉਂਕਿ ਸਰੀਰਾਂ 'ਚ ਬਲ ਹੈ ਨਹੀਂ ਕਲਯੁਗੀ ਪੁਰਸ਼ਾਂ ਦੇ। ਅਤੇ ਸਾਧ ਸੰਗਤ ਇਸ ਵਾਸਤੇ ਮਹਾਰਾਜ ਨੇ ਸੌਖਾ ਤਰੀਕਾ ਦਿੱਤਾ, ਭਾਈ ਗੁਰਮੁਖੋ ਸੰਗਤ ਵਿੱਚ ਆ ਕੇ ਬੈਠੋ, ਇੱਥੇ ਆ ਕੇ ਸਤਿਨਾਮ ਦੇ ਸਿਮਰਨ ਜੁੜਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ, ਉਹਨਾਂ ਦੀ ਮਹਿਮਾ 'ਚ ਜੁੜੋ, ਸ਼ਬਦ ਦੀ ਮਹਿਮਾ ਜੁੜੋ, ਤੁਹਾਡਾ ਪਾਰ ਉਤਾਰਾ ਹੋਏਗਾ। ਇਹ ਸੌਖਾ ਤਰੀਕਾ ਮਹਾਰਾਜ ਨੇ ਸਾਨੂੰ ਦਿੱਤਾ ਹੈ, ਜਿਹੜਾ ਕਰਨਾ ਸਾਨੂੰ ਹੁਣ ਵੀ ਔਖਾ ਲੱਗਦਾ ਹੈ। ਇੱਕ ਤਾਂ ਉਹ ਸਮਾਂ ਹੁੰਦਾ ਸਾਧ ਸੰਗਤ ਜੀ ਪੁੱਠੇ ਲਮਕਣਾ ਕਿੱਥੋਂ ਕਰ ਸਕਣਾ ਸੀ, ਅਸੀਂ ਬਲ ਹੀ ਹੈ ਨਹੀਂ ਸਰੀਰਾਂ ਦੇ ਵਿੱਚ। ਇਸ ਲਈ ਇਹ ਸੌਖਾ ਮਾਰਗ ਮਹਾਰਾਜ ਨੇ ਸਾਨੂੰ ਦਿੱਤਾ ਹੈ। ਭੰਗ ਮੁਸ਼ਟ ਤਿੰਨ ਬਖਸ਼ਿਸ਼ ਕੀਨਸ ਗਮਨੇ ਜਮਨ ਸੁ ਅਬੈ ਕੁਚਾਲ। ਇਹ ਬ੍ਰਹਮਾ ਦੱਸ ਰਿਹਾ ਹੈ ਸਾਰਾ ਦੇਵਤਿਆਂ ਨੂੰ, ਕਹਿੰਦਾ ਦੇਖੋ ਭਾਈ, ਸਮਾਂ ਇਹੋ ਜਿਹਾ ਆਇਆ ਸੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਪ੍ਰਿਥਵੀ ਦੇ ਉੱਤੇ ਆਏ ਭਲਾ ਕਰਨ ਵਾਸਤੇ ਸੰਸਾਰ ਦਾ, ਅਤੇ ਜਿਸ ਵੇਲੇ ਏਮਨਾਬਾਦ 'ਤੇ ਬਾਬਰ ਨੇ ਚੜ੍ਹਾਈ ਕੀਤੀ, ਬੜਾ ਭਾਰੀ ਨੁਕਸਾਨ ਕੀਤਾ ਸਾਧ ਸੰਗਤ ਉਸ ਜਗ੍ਹਾ 'ਤੇ, ਅਤੇ ਬੜੇ ਬੜੇ ਭਗਤਾਂ ਨੂੰ, ਸੰਤਾਂ ਮਹਾਤਮਾਵਾਂ ਨੂੰ ਫੜ ਕੇ ਜੇਲ੍ਹ ਵਿੱਚ ਪਾ ਦਿੱਤਾ, ਗੁਰੂ ਨਾਨਕ ਸਾਹਿਬ ਨੂੰ ਜੇਲ੍ਹ 'ਚ ਪਾਇਆ ਸੀ। ਜਿਸ ਵੇਲੇ ਜੇਲ੍ਹ 'ਚ ਪਾਇਆ ਅਤੇ ਸਾਧ ਸੰਗਤ ਉੱਥੇ ਚੱਕੀਆਂ ਚਲਾਉਣ ਵਾਸਤੇ ਕਹਿ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭਗਤਾਂ ਨੂੰ ਕਿਹਾ ਭਾਈ ਸਤਿਨਾਮ ਵਾਹਿਗੁਰੂ ਕਰੋ। ਉਹ ਸਤਿਨਾਮ ਵਾਹਿਗੁਰੂ ਕੀਤਾ, ਚੱਕੀਆਂ ਆਪੇ ਘੁੰਮਣ ਲੱਗ ਪਈਆਂ। ਜਿਸ ਵੇਲੇ ਬਾਬਰ ਨੇ ਦੇਖਿਆ, ਉਹ ਉਸ ਵੇਲੇ ਜਾਣਿਆ ਵੀ ਹਾਏ ਮੈਂ ਐਡਾ ਪਾਪ ਕੀਤਾ ਹੈ, ਇਹ ਤਾਂ ਐਡੇ ਤਪਸਵੀ ਹੈ, ਇਹ ਐਡੇ ਮਹਾਂਪੁਰਖ ਹੈ, ਮੈਂ ਤਾਂ ਵੱਡਾ ਪਾਪ ਕਰ ਲਿਆ, ਮੇਰਾ ਤਾਂ ਰਾਜ ਗਰਕ ਹੋ ਜਾਏਗਾ। ਉਸ ਵੇਲੇ ਸਾਧ ਸੰਗਤ ਮਹਾਰਾਜ ਦੀ ਸ਼ਰਨ ਵਿੱਚ ਆਇਆ, ਸ਼ਰਨ ਵਿੱਚ ਆਇਆ, ਸਤਿਗੁਰਾਂ ਦੇ ਅੱਗੇ ਅਰਦਾਸ ਕੀਤੀ, ਮਹਾਰਾਜ ਗਲਤੀ ਹੋਈ ਹੈ। ਮਹਾਰਾਜ ਕਹਿੰਦੇ ਐਡਾ ਪਾਪ ਕੀਤਾ, ਮਹਾਰਾਜ ਬਖਸ਼ ਲਓ। ਉਸ ਵੇਲੇ ਕਹਿੰਦੇ ਜਿਹੜੀ ਭੰਗ ਲੈ ਕੇ ਆਇਆ ਮਹਾਰਾਜ ਦੇ ਕੋਲ, ਕਿਉਂਕਿ ਫਕੀਰਾਂ ਦੀ ਇਹ ਖੁਰਾਕ ਹੁੰਦੀ ਸੀ, ਉਦੋਂ ਭੰਗ ਲੈ ਕੇ ਆਏ, ਸੱਤ ਮੁੱਠਾਂ ਭੰਗ ਦੀਆਂ ਮਹਾਰਾਜ ਨੂੰ ਭੇਟਾ ਕੀਤੀਆਂ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹੋ ਜਿਹੀ ਭੰਗ ਸਾਨੂੰ ਨਹੀਂ ਚਾਹੀਦੀ, ਅਸੀਂ ਇਹੋ ਜਿਹੀ ਭੰਗ ਨਹੀਂ। ਮਹਾਰਾਜ ਫਿਰ ਕਿਹੜੀ ਭੰਗ ਤੁਸੀਂ ਛਕਦੇ ਹੋ? ਮਹਾਰਾਜ ਕਹਿੰਦੇ ਭਾਉ ਤੇਰਾ ਭਾਂਗ ਖਲੜੀ ਮੇਰਾ ਚੀਤ ਮੈਂ ਦੇਵਾਨਾ ਪਿਆ ਤੀਤ। ਇਹ ਸ਼ਬਦ ਉਦੋਂ ਉਚਾਰਿਆ ਸੀ ਗੁਰੂ ਨਾਨਕ ਸਾਹਿਬ ਜੀ। ਕਹਿੰਦੇ ਤੂੰ ਫਿਰ ਵੀ ਭਾਵਨਾ ਨਾਲ ਆਇਆ ਹੈ, ਸੱਤ ਮੁੱਠਾਂ ਚੜ੍ਹਾਈਆਂ ਹੈ, ਜਾ ਤੇਰੇ ਬਾਬਰ ਰਾਜ ਤੇਰਾ ਜਿਹੜਾ ਹੈ ਸੱਤ ਪੀੜ੍ਹੀਆਂ ਤੱਕ ਚੱਲੇਗਾ, ਲੇਕਿਨ ਜਿਸ ਮੌਕੇ ਤੂੰ ਪਾਪ ਅਤੇ ਉਪਦਰਵ ਕਰੇਗਾ, ਧਰਮ ਤੋਂ ਅਧਰਮੀ ਹੋ ਕੇ ਵਿਚਰੇਗਾ, ਉਸ ਵੇਲੇ ਅਸੀਂ ਆਪਦੇ ਤਨ ਦਾ ਠੀਕਰ ਭੰਨ ਕੇ, ਬਲੀਦਾਨ ਦੇ ਕੇ, ਸਿਰ ਦੇ ਕੇ ਤੇਰੇ ਤੋਂ ਰਾਜ ਅਸੀਂ ਖੋ ਲੈਣਾ ਹੈ। ਇਹ ਉਦੋਂ ਬਚਨ ਕੀਤੇ ਸਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਏਮਨਾਬਾਦ ਦੀ ਧਰਤੀ 'ਤੇ, ਸਾਧ ਸੰਗਤ ਜਿੱਥੇ ਬੜਾ ਭਾਰੀ ਜ਼ੁਲਮ ਕੀਤਾ ਸੀ ਬਾਬਰ ਦੇ ਵੱਲੋਂ, ਇਹ ਮਹਾਰਾਜ ਦਾ ਬਖਸ਼ਿਆ ਹੋਇਆ ਹੀ ਰਾਜ ਮਿਲਿਆ ਸੀ ਨਾ ਇਹਨਾਂ ਨੂੰ। ਸਾਧ ਸੰਗਤ ਕਦੇ ਵੇਖੋ, ਪੰਜਵੇਂ ਪਾਤਸ਼ਾਹ ਨੂੰ ਤੱਤੀ ਲੋਹ 'ਤੇ ਬਿਠਾਇਆ, ਕਿੱਡਾ ਭਾਰੀ ਜ਼ੁਲਮ ਕਮਾਇਆ ਇਹਨਾਂ ਨੇ। ਇਸੇ ਪ੍ਰਕਾਰ ਦੇ ਨਾਲ ਸਰਮੱਦ ਵਰਗੇ ਫਕੀਰ ਜਿਨ੍ਹਾਂ ਨੂੰ ਸਾਧ ਸੰਗਤ ਮੌਤ ਦੇ ਘਾਟ ਉਤਾਰਿਆ, ਐਡਾ ਪਾਪ ਕੀਤਾ, ਉਹ ਕੋਈ ਮਾੜੇ ਮੋਟੇ ਨਹੀਂ ਸੀ, ਇੱਕ ਬਚਨ ਕਰ ਦਿੰਦੇ ਸਾਰਾ ਰਾਜ ਪਲਟਾ ਕੇ ਰੱਖ ਦੇਣਾ ਸੀ। ਕਿ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤਾਕਤ ਨਹੀਂ ਸੀ, ਲੇਕਿਨ ਪਹਿਲੇ ਸਰੂਪ 'ਚ ਆਪ ਹੀ ਬਚਨ ਕੀਤਾ ਸੀ ਨਾ ਸੱਤ ਪੀੜ੍ਹੀਆਂ ਰਾਜ ਮਿਲੇਗਾ, ਉਹ ਤਾਂ ਪੂਰਾ ਹੋਣਾ ਹੀ ਸੀ ਨਾ ਜਿਵੇਂ ਨਾ ਕਿਵੇਂ। ਅਤੇ ਸਾਧ ਸੰਗਤ ਜਦੋਂ ਰਾਜ ਹੋਇਆ ਵੀ ਉਸੇ ਤਰ੍ਹਾਂ ਸੱਤ ਪੀੜ੍ਹੀਆਂ, ਔਰੰਗਜ਼ੇਬ ਬਾਦਸ਼ਾਹ ਸੱਤਵੀਂ ਪੀੜ੍ਹੀ ਬੈਠਾ,
ਇਹਨੇ ਬਹੁਤ ਭਾਰੀ ਜ਼ੁਲਮ ਕਮਾਇਆ। ਇਹਨੇ ਹੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਹੀਦ ਕੀਤਾ ਸੀ ਨਾ ਸਾਧ ਸੰਗਤ। ਉਹੀ ਬਚਨ ਜਿਹੜਾ ਹੈ ਬ੍ਰਹਮਾ ਸੁਣਾ ਰਿਹਾ ਹੈ, ਕਹਿੰਦਾ ਫਿਰ ਇਹ ਹੁਣ ਜਿਹੜਾ ਹੈ ਨਾ ਤੁਰਕਾਂ ਦਾ ਜਿਹੜਾ ਰਾਜ ਹੈ, ਸੋ ਇਹ ਜ਼ਾਲਮ ਲੋਕਾਂ ਦਾ ਰਾਜ, ਜਮਨ ਸੋ ਅਭੈ ਕੁਚਾਲ, ਇਹ ਖੋਟੀ ਚਾਲ ਨੂੰ ਹੁਣ ਫੜ ਕੇ ਚੱਲਣ ਲੱਗ ਪਏ ਨੇ। ਹਿੰਦਨ ਧਰਮ ਬਿਨਾਸਤ ਚਾਹਤ ਮਹਾਮੰਦ ਮਤ ਦੁਸ਼ਟ ਕਰਾਲ, ਹਿੰਦ ਧਰਮ ਨੂੰ ਤਾਂ ਮੁਕਾ ਹੀ ਦੇਣਾ ਚਾਹੁੰਦੇ ਨੇ, ਵੀ ਇਹ ਹੋਵੇ ਹੀ ਨਾ, ਦੋ ਤੋਂ ਇੱਕ ਹੋ ਜਾਵੇ। ਔਰੰਗਜ਼ੇਬ ਕੀ ਚਾਹੁੰਦਾ ਸੀ, ਇਹ ਆਪਾਂ ਅੱਗੇ ਪੜ੍ਹਨਾ ਇਤਿਹਾਸ ਦੇ ਵਿੱਚ। ਔਰੰਗਜ਼ੇਬ ਕਹਿੰਦਾ ਸੀ ਦੋ ਤੋਂ ਇੱਕ ਕਰ ਦੇਣਾ ਮੈਂ, ਸਾਰੇ ਪਾਸੇ ਇਸਲਾਮ ਦਾ ਬੋਲਬਾਲਾ ਹੋਵੇਗਾ। ਇਹ ਉਹਦੀ ਸਾਧ ਸੰਗਤ ਕੁਚਾਲ ਸੀ, ਖੋਟੀ ਚਾਲ ਸੀ ਉਹ ਚਾਹੁੰਦਾ ਸੀ। ਅਤੇ ਇਹ ਬ੍ਰਹਮਾ ਦੱਸ ਰਿਹਾ ਹੈ ਇਹਨਾਂ ਨੂੰ, ਦੇਵਤਿਆਂ ਨੂੰ, ਕਿ ਭਾਈ ਤੁਸੀਂ ਚਿੰਤਾ ਨਾ ਕਰੋ, ਇਹ ਤੁਹਾਡਾ ਵੀ ਭਲਾ ਕਰਨਗੇ, ਇਹ ਸਾਰੀ ਸ੍ਰਿਸ਼ਟੀ ਦਾ ਭਲਾ ਕਰਨ ਵਾਸਤੇ ਤਪ ਕਰ ਰਹੇ ਹੈ, ਅਤੇ ਇਸ ਸੰਸਾਰ 'ਤੇ ਜਾਣਗੇ ਅਕਾਲ ਪੁਰਖ ਦੇ ਪੁੱਤਰ ਬਣ ਕੇ। ਮੈਂ ਆਪਣਾ ਸੁੱਤ ਤੋਹੇ ਨਿਵਾਜਾ, ਪੰਥ ਪਰਚੁਰ ਕਰਵੇ ਕੋ ਸਾਜਾ। ਅਤੇ ਸਾਧ ਸੰਗਤ ਤੋਂ ਜਿਹੜੇ ਜਿਹੜੇ ਬਚਨ ਦਸਵੇਂ ਪਾਤਸ਼ਾਹ ਕਲਗੀਧਰ ਨੇ ਲਿਖੇ ਹੈ, ਇਹ 'ਚ ਕੋਈ ਦੋ ਰਹਿ ਨਹੀਂ ਹੈ। ਤੋ ਐਸੇ ਦੀਨ ਦਿਆਲ ਸਤਿਗੁਰਾਂ ਦਾ ਇਤਿਹਾਸ ਹੈ। ਸਾਧ ਸੰਗਤ ਸਮਾਜ ਸਮਾਪਤ ਹੈ, ਗੁਰੂ ਪਿਆਰੇ ਵੀ ਪਹੁੰਚ ਚੁੱਕੇ ਹੈ। ਵਿਚਾਰਾਂ ਕਰਦਿਆਂ ਬਹੁਤ ਸਾਰੀਆਂ ਭੁੱਲਾਂ ਹੋਣੀਆਂ ਸੁਭਾਵਕ ਹੈ, ਤੁਸ਼ ਬੁੱਧੀ ਹੋਣ ਕਰਕੇ। ਆਪ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਬਖਸ਼ਣਹਾਰ ਨੇ ਰੋਮ ਰੋਮ ਕਰਕੇ ਖਿਮਾ ਕਰਨਾ ਜੀ, ਅੱਗਾਂ ਤੋਂ ਸਮਤ ਬਖਸ਼ਿਸ਼ ਕਰਨੀ। ਦੇਹੋ ਸੱਜਣ ਅਸੀਂ ਸੜੀਆਂ ਜੋ ਹੋਇਆ ਸਾਹਿਬ ਸੋ ਮੇਲ। ਹਿੰਦਨ ਧਰਮ ਬਿਨਾਸਤ ਚਾਹਤ ਮਹਾਮੰਦ ਮਤ ਦੁਸ਼ਟ ਕਰਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।